فتسكنه أرضك طوًا وتمتعه فيها طويلا. يا رب محمد وآل محمد، صل على محمد وآل محمد، وأجل فرج قائم آل محمد. اللهم صل على محمد وآل. جتنی جتنی وقت دے امام دی انتظار ہے، کوشش کر کے اتنی بلند صلوات. میں جتنے حاضرین مجلس ہو اپنے اپنے رزق بخت وچ بے پناہ اضافے واسطے بلند صلوات. جتنے حاضرین مجلس ہو اپنے اپنے مرحومین دے درجات دی بلندی واسطے بلند سلام. جیو نعرہ تکبیر، شجاعت پور علی والا سونے دانا سونا کر کے چاہوں. نعرہ تکبیر، نعرہ رسالت، نعرہ رسالت، نعرہ حیدری، آئے دری، رات ہو جا کر کے آئے دری. مشکل امبا کشا علی، حسینیت حسینیت، یزیدیت یزیدیت، باہر دشمنان اہل بیت لعنت، بالخصوص بالخصوص باہر دشمنان برکات لعنت، مخدوم لعنت. جتنے حاضرین مجلس ہاں، بسم اللہ بھائی، ایک دفعہ سے سارے اپنی اپنی عقیدت دا اظہار کران گے، اکھیں بند کران گے، گردن جھکاواں گے، اور مخدوماں دی عظمت تے ساڈے کولوں جتنی بلند ہو سکے اسیں صلوات پڑھا گے. خالق کائنات اس محنت دا، اس کوشش دا، اس عبادت دا، اس دن منائے دا اجر عظیم عطا فرمائے دا. جتنی دعائیں لے کے آئے بیٹھے ہو آئے دے دن دے مالکا، کسے بندے کو خالی واپس نہ ٹورے، انشاءاللہ جولیاں بھر بھر کے لے جس پاک مہیل سے چو وی یا پنجے منٹ دے نوکری. بھائی پیر سید غیور شاہ دے حوالے ممبر، مولا اپنے حفظ و امان وچ رکھے، دشمن عناصر نو مولا نست و نابود فرمائے. بھائی علی ہے تو سب ہے، علی نہیں تو کچھ ہی نہیں. سکا پیو ہی کیوں نہ ہوئے، علی دا منکر ہوئے ساڈا کچھ نہیں لگتا. وی یا پنج منٹ دی نوکری سید برا دے حوالے ممبر، خاصا ممبر پاک دے آیا، ایک قلم میرے اس پاسے، ایک قلم ممبر پاک دے اس پاسے. علما کو ڈیک کے بس دل کیتا جو علما لے شام تو نوکری دا آغاز کراں. لہراتا علم دیکھ کے یوں لگتا ہے مجھ کو، لہراتا علم دیکھ کے یوں لگتا ہے مجھ کو جیسے کہ کوئی باب مناجات کھلا ہے. بھائی ہوتا لطف شجاعت پور پڑھن دا، بہادر پور پڑھن دا، جہان پور پڑھن دا، جلال پور پڑھن دا. چوتھے مصرے چ ایک بار دومانی استعمال ہوئی، اور کیا دومانی خوبصورت استعمال ہوئی ہے. لہراتا عالم دیکھ کے یوں لگتا ہے مجھ کو جیسے کہ کوئی باب مناجات کھلا ہے، اور دنیا ہے تیرے در کی گدا اس لیے غازی، دنیا کو خبر ہے کہ تیرا ہاتھ کھلا ہے. کیا بات، کیا بات، اے ہاتھ کسے کمینے دا محتاج نہ ہوئے، جڑا علماء لے نشانے چیز بلند ہوئے. زندگی ہوئے میں سب بھائی جوانیاں نصیب ہوئے، نوکر میں اپنے بھائی جان، زندگی نصیب ہوئے جوانیاں بھائی. اور دنیا ہے تیرے در کی گدا اس لیے غازی، دنیا کو خبر ہے کہ تیرا ہاتھ. اعوذ باللہ من الشیطان الرجیم، بسم اللہ الرحمن الرحیم. الصلوات
اما بعد فقط قال رسول الله صلى الله عليه واله وسلم بسم الله الرحمن الرحيم زينوا مجالسكم بذكر علي بن ابي طالب بلند صلوات ہاں جی ایک شعر اپنی مرضی نال پڑھوں ہاں دو شعر بھائیاں دے حکم دے تعمیل کرے سن ادیات ہم دیکھ رہے مسائب عرض کرے سن پھر زندگی باقی تے ملاقات باقی بھائی میں سم کچھ کلام اے دورے حاضر دی کیفیت نو سامنے رکھتے ہوئے ابھی پڑھنے پہ پہنچتے ہیں حداں تلاش کیتیاں جا رہی ہیں نا میرے مولا دیاں صاحب مولا امیر علیہ السلام دیاں حداں تلاش کیتیاں جا رہی ہیں میں ایک شعر عرض کرے ساں پھر انصاف جناب تے ہے بڑا پرانا قصیدہ ہے آؤ ساتھ دیو سیراں دیاں قیمتاں نوں سیرا دیا قیمتاں نوں ایویں نہ گھٹایا کر سیرا دیا قیمتاں نوں سلامت رہے جناب دا جڑا ہر مہینے سے چینج بلاندا رہندا ایویں نہ گھٹایا کر بھائی میں سم ایک بار پھر سنو سیرا دیا قیمتاں نوں ایویں نہ گھٹایا کر ویکھ بھال کے تے چنگی جگہ تے جھکایا کر جگہ تے جھکایا کر سیراں دیاں قیمتاں نوں بہت مہربانی خان جی بہت مہربانی ہے میرے بزرگو بھائی جس شعر واسطے قصیدہ شروع کیتا جس صورتحال نو مد نظر رکھیندے ہویا قصیدہ شروع کیتا تے جس شعر واسطے قصیدہ شروع کیتا سیراں دیاں قیمتاں ایویں نہ گھٹایا کر ویکھ بھال کے تے چنگی جگہ تے جھکایا کر سر چو حلالیو کائنات دے مول دا شعر جناب نو سنینا چنگا نہیں کریں دے شیا جرم کریں دے ہی نا آل نبی نو جڑے حد تو ودھیں دے ہی نا جاگنا ہے بھائی چنگا نہیں کریں دے شیا جرم کریں دے ہی نا آل نبی نو جڑے حد تو ودھیں دے ہی نا ٹھیک حد اینا کنا حد تو ودھایا کر چلو نہیں ودھیں دے پر حد تا ڈسایا کر حد تا ڈسایا کر سیرا دیا قیمتاں نوں صدقے پانی ہے بہت مہربانی ہے میرے بزرگ بھائی سیراں دیاں قیمتاں ایویں نہ گھٹایا کر ویکھ بھال کے تے چنگی جگہ تے جھکایا کر ٹھیک ہدائیں نہ کونا حد تو چلو نہیں ودھیں دے پر چلو نہیں ودھیں دے پر بھائی داد کی قربانی سمجھ لیتا ہوں دور حاضر کے مطابق کچھ نہ کچھ بیان کرنا چاہتا ہوں چلو نہیں ودھیں دے پر حد تا ڈسایا کر
ਗਾਲੀ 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 ਗਾਲੀ, ਉਹ ਲਫ਼ਜ਼ ਗਾਲੀ ਦਾ ਮਤਲਬ ਕਿਆ ਹੈ? ਗਾਲੀ ਦਾ ਮਤਲਬ ਕਿਆ ਹੈ? ਗਾਲੀ ਦਾ ਮਾਨ ਹੈ ਬਈ ਵਧਾਵਣ ਵਾਲਾ, ਉਹ ਜਿਹਨਾਂ ਦੀ ਹੱਦ ਹੀ ਕੋਈ ਨਹੀਂ ਉਹਨਾਂ ਨੂੰ ਕਿਹੜਾ ਮਸਕੀਨ ਕੋ ਵਧਾ ਸਕਦਾ ਕੋਈ, ਕਿਆ ਕੁਝ ਕਰ ਸਕਦਾ। ਚਲੋ ਨਹੀਂ ਵਧੇਂਦੇ ਪਰ ਬੜੀ ਮਿਹਰਬਾਨੀ ਖਾਨ ਜੀ, ਹੱਦ ਤਾਂ ਡਸਾਇਆ ਕਰ। ਅੱਜ ਦਾ ਡੀ ਐਸ ਆਏ ਮੇਰਾ ਅਗਲਾ ਸ਼ੇਰ ਪੜ੍ਹਨ ਨੂੰ ਦਿਲ ਕਰ ਪਿਆ, ਨਾ ਨਸਰ ਨਾ ਤਸ਼ਰੀ ਨਾ ਵਜਾਹਤ, ਸਰ ਚੋ ਸ਼ੁਜਾਤਪੁਰ ਵਾਲੇ ਉਹ ਕਾਇਨਾਤ ਦੇ ਮੁਲਦਾ ਸ਼ੇਰ ਜਨਾਬ ਨੂੰ ਸੁਣੇਨਾ। ਸਾਰੀ ਕਾਇਨਾਤ ਤੇਰੇ ਕੀਤੇ ਮੈਂ ਬਣਾਈਏ, ਤੇਰੀ ਯਾਦਾਂ ਦੀ ਮਾਂ ਕੀਤੇ ਹਰ ਸ਼ੈ ਝੁਕਾਈਏ, ਪਰ ਜਿਹੜੇ ਵੇਲੇ ਦਰੇ ਰਹਿਰਾਤ ਆਇਆ ਕਰ, ਮੇਰਾ ਮਹਿਬੂਬ ਇਥਾ ਤੂੰ ਵੀ ਰੁਕ ਜਾਇਆ ਕਰ, ਤੂੰ ਵੀ ਰੁਕ ਜਾਇਆ ਕਰ। ਸਦਕਾ ਸੀਰਾਂ ਦੀਆਂ ਕੀਮਤਾਂ ਨੂੰ ਕਿਆ ਬਾਤ ਏ, ਉਹਨਾਂ ਵੇ ਨਾਰਾ ਮਿਲ ਕੇ ਪੀਰ ਵਾਲੀ ਦਿਸ਼ਾਨ ਦਾ ਉੱਚੇ ਆਵਾਜ਼ ਦੇ ਨਾਲ। ਜ਼ਿੰਦਗੀ ਨਸੀਬ ਹੋਵੇ, ਜਵਾਨੀਆਂ ਬਣ ਪਏ। ਬਾਈ ਜਾਫਰੀ ਅੱਜ ਦੀ ਮਹਿਲ ਸੀ ਸੌਦੀਆਂ, ਕੋਈ ਜ਼ਹਿਮਤ ਕੋਈ ਨਹੀਂ, ਕਿਉਂਕਿ ਇਤਨੇ ਵਕਤ ਹੀ ਸੌਦੀਆਂ ਕੋ ਉਠਾਵਾਂ ਅਤੇ ਵੱਲ ਕਿਆ ਉਠਾਵਾਂ। ਇਹ ਭਲਾ ਹੋਵੇ ਸ਼ੁਜਾਬਾਦ ਵਾਲੇ ਫਾਟਕ ਦਾ, ਇਹ ਸਾਰੀ ਮਿਹਰਬਾਨੀ ਹੁੰਦੀ। ਮੈਂ ਘੰਟਾ ਪਹਿਲੇ ਪੜ ਗਿਆ ਹੋਵਾਂ, ਬਾਰਾਂ ਬਾਈਆਂ ਦੇ ਹੁਕਮ ਦਿੱਤਾ ਮੀਲ ਇੱਕ ਜਾਂ ਦੋ ਵੈਨ, ਕਿਉਂਕਿ ਵਕਤ ਹੀ ਉਹ ਕੁਝ ਹੈ। ਭਾਈ ਪੀਰ ਸਾਬਰ ਸ਼ਾਹ ਨੂੰ ਵੀ ਜਲਦੀ, ਮੇਰੇ ਵੀ ਜਿਹੜੇ ਅਗਲੇ ਮਕਾਮਾਤ ਹੀ ਉੱਥੇ ਪਹੁੰਚਣਾ। ਮਹਿਲਾ ਸਮਝਾਏ ਖਾਕੀ ਸਾਹਿਬ ਵੀ ਉਧਾਰੀ ਰਹੀ ਜ਼ਿੰਦਗੀ, ਬਾਕੀ ਤੇ ਮੁਲਾਕਾਤ ਬਾਕੀ। ਕਰਬਲ ਮੇਂ ਜੋ ਤੀਰ ਬੜਾ ਜਾਨਬੇ ਅਸਗਰ, ਬਈ ਹੁਕਮ ਦੀ ਤਾਮੀਲ ਔਰ ਦੋ ਵੈਨ। ਕਰਬਲ ਮੇਂ ਜੋ ਤੀਰ ਬੜਾ ਜਾਨਬੇ ਅਸਗਰ, ਉਸ ਤੀਰ ਕੋ ਬਾਤਲ ਕੀ ਤਰਫ ਮੋੜ ਦਿਆ ਹੈ, ਉਸ ਤੀਰ ਕੋ ਬਾਤਲ ਕੀ ਤਰਫ ਮੋੜ ਦਿਆ ਹੈ, ਫਿਰ ਤੀਰ ਰਿਹਾ ਕਰਕੇ ਤਬਸਮ ਕੀ ਕਮਾ ਸੇ, ਬੈਅਤ ਕੋ ਤੜਪਣੇ ਕੇ ਲੀਏ ਛੋੜ ਦਿਆ ਹੈ। ਜਵਾਨੀ ਨਸੀਬ ਹੋ ਵੀ ਮੇਰਾ ਵੀਰਾ, ਫਿਰ ਤੀਰ ਰਿਹਾ ਕਰਕੇ ਤਬਸਮ ਕੀ ਕਮਾ ਸੇ, ਬੈਅਤ ਕੋ ਤੜਪਣੇ ਕੇ ਲੀਏ ਛੋੜ ਦਿਆ। ਇਹ ਸਲਾਮਤ ਰਹਿਣ ਮੇਰੇ ਬਜ਼ੁਰਗਾਂ ਦੇ ਖਾਨ ਸਾਹਿਬਾਨ ਦੇ, ਜਿਹੜੇ ਹਮੇਸ਼ਾ ਬੇਟੇ ਨੂੰ ਦੁਆ ਦੇਣ ਵਾਸਤੇ ਬੁਲੰਦ ਰਹਿੰਦੇ ਨੇ। ਨੌ ਰਜਬ ਦੇ ਹਵਾਲੇ ਨਾਲ ਮੇਰਾ ਸ਼ਾਹਕਾਰ ਕਸੀਦਾ, ਇਹ ਹੁਣ ਵੀ ਤ੍ਰੈ ਜਾਂ ਚੌਥਾ, ਤੀਸਰਾ ਜਾਂ ਚੌਥਾ ਦਿਨ ਨੇ ਮੈਂ ਯੂਰਪ ਦੀਆਂ ਮਜਾਲਿਸ ਪੜ੍ਹ ਕੇ, ਜਰਮਨੀ, ਇਟਲੀ, ਹੋਲੈਂਡ, ਗਰੀਸ, ਪੰਜ ਛੇ ਮੁਲਕਾਂ ਦੀਆਂ ਮਜਲਿਸਾਂ ਪੜ੍ਹ ਕੇ ਵਾਪਸ ਆਇਆ। ਸਭ ਤੋਂ ਜ਼ਿਆਦਾ ਇਸਰਾਰ ਉੱਥੇ ਵੀ ਇਸੇ ਕਸੀਦੇ ਦਾ ਕੀਤਾ ਗਿਆ। ਕੁਝ ਅਜੀਬ ਖਾਂ ਜੀ ਮੋਹਰ ਲੱਗੀ ਇਸ ਕਸੀਦੇ 'ਤੇ, ਦੋ ਸ਼ੇਰ ਜਨਾਬ ਦੀ ਨਜ਼ਰ ਕਰ ਦੇਣਾ। ਨੌ ਰਜਬ ਦੇ ਹਵਾਲੇ ਨਾਲ ਕਸੀਦਾ, ਬਾਈ ਜਾਫਰੀ, ਬਾਈ ਜਾਫਰੀ, ਇੱਕ ਫੋਨ ਨਾਲੇ ਅਤੇ ਇੱਕ ਪਤਾ ਨਹੀਂ ਕਿਹੜੀ ਸ਼ਹਿਣ ਨਾਲੇ, ਇੱਕ ਫੋਨ 'ਤੇ ਮਸਰੂਫ, ਇੱਕ ਵਿਹਲਾ ਮਸਰੂਫ ਹੈ। ਠੀਕ ਹੋ, ਮੇਰੇ ਅਸਗਰ ਕੀ ਕਿਆ ਬਾਤ ਹੈ, ਮੇਰੇ ਅਸਗਰ ਕੀ ਕਿਆ ਬਾਤ ਹੈ, ਮੇਰੇ ਅਸਗਰ ਕੀ ਕਿਆ ਬਾਤ ਹੈ, ਮੇਰੇ ਅਸਗਰ ਕੀ ਕਿਆ ਬਾਤ ਹੈ। ਇੱਕ ਮਾਇਕੇ ਕੁਝ ਦਿਓ, ਮੇਰੇ ਅਸਗਰ ਕੀ ਕਿਆ ਬਾਤ ਹੈ, ਮੇਰੇ ਅਸਗਰ ਕੀ ਕਿਆ ਬਾਤ ਹੈ, ਸ਼ਾਬਾਸ਼, ਮੇਰੇ ਅਸਗਰ ਕੀ ਕਿਆ ਬਾਤ ਹੈ। ਠੀਕ ਹੈ, ਇਕੱਲਾ ਹੀ ਠੀਕ ਹੈ ਤੂੰ, ਮੇਰੇ ਅਸਗਰ ਕੀ ਕਿਆ ਬਾਤ ਹੈ, ਸ਼ਾਬਾਸ਼, ਮੇਰੇ ਅਸਗਰ ਕੀ ਕਿਆ ਬਾਤ ਹੈ, ਸ਼ਾਬਾਸ਼, ਮੇਰੇ ਅਸਗਰ ਕੀ ਕਿਆ ਬਾਤ ਹੈ, ਜਿਵੇਂ ਮੇਰੇ ਅਸਗਰ ਕੀ ਕਿਆ ਬਾਤ, ਸ਼ੁਜਾਤਪੁਰ ਵਾਲੇ ਪੁੱਤਰ ਨੂੰ ਹੱਥਾਂ ਤੇ ਚੱਲ ਖੜਾ ਹੈ, ਚਿਹਰਾਵੇਂਦਾ ਹੈ, ਮੁਸਕੁਰਾਉਂਦਾ ਹੈ, ਦੋ ਕੰਮ ਮੇਰਾ ਇਮਾਮ ਬਾਰ ਬਾਰ ਕਰੇਂਦਾ। ਮੇਰੇ ਆ ਦੋ ਕੰਮ ਕਿਹੜੇ ਨੇ? ਪਹਿਲਾ ਕੰਮ ਪੁੱਤਰ ਦੇ ਪੈਰਾਂ ਦੀਆਂ ਤਲੀਆਂ ਚੁੰਮਦਾ ਹੈ, ਦੂਸਰਾ ਕੰਮ ਪੁੱਤਰ ਦੇ ਹੱਥ ਚੁੰਮਦਾ ਹੈ।
ਬਾਤ ਨੂੰ ਇੱਥੇ ਜਾ ਡੇਵਣਾ ਤਾਂ ਕਿ ਮੈਂ ਫਰਦੇ ਸਾਲੀ ਸਮਝਾ ਲਵਾਂ, ਪੈਰਾਂ ਦੀਆਂ ਤਲੀਆਂ ਤੇ ਹੱਥ ਤੇ ਬਾਰ ਬਾਰ ਖੜਾ ਹੁੰਦਾ ਹੈ। ਮੇਰੇ ਅਸਗਰ ਕੀ ਕਿਆ ਬਾਤ ਹੈ, ਮੇਰੇ ਅਸਗਰ ਕੀ ਕਿਆ ਬਾਤ ਹੈ, ਕਦਮੋ ਕੇ ਨੀਚੇ ਜੰਨਤ ਪੜੀ ਹੈ, ਮੁੱਠੀ ਮੈਂ ਕਾਇਨਾਤ ਹੈ। ਸਦਕੇ ਹੋ ਸ਼ੁਜਾਤਪੁਰ ਵਾਲੇ ਹੋ, ਇਹ ਅੱਜ ਕਿਸੇ ਕਮੀਨੇ ਦਾ ਮੁਹਤਾਜ ਨਾ ਹੋਵੇ। ਸਦਕੇ ਹੋ, ਸਦਕੇ ਹੋ, ਨੌਕਰ ਆ, ਨੌਕਰ ਆ ਸਾਡੇ ਬਈ। ਕਿਆ ਬਾਤ ਹੈ, ਸਦਕਾ ਮੇਰੇ ਅਸਗਰ ਕੀ ਕਿਆ ਬਾਤ ਹੈ, ਮੁੱਠੀ ਮੈਂ ਕਾਇਨਾਤ ਹੈ, ਨਾ ਨਸਰ ਨਾ ਤਸ਼ਰੀਹ ਨਾ ਵਜ਼ਾਹਤ। ਇਹ ਹੁਣੇ ਕਸੀਦਾ ਆਪਣੇ ਨਕਸ਼ੇ ਖੁਦ ਤਬਦੀਲ ਕਰੀ ਸੀ। ਨਾ ਨਸਰ ਨਾ ਤਸ਼ਰੀਹ ਨਾ ਵਜ਼ਾਹਤ, ਨੌ ਰਜਬ ਦਾ ਮੰਦਰ ਹਰ ਸ਼ੀਆ ਦੇ ਦਿਨ ਵਿੱਚ ਹੈ। ਮੇਰਾ ਬਾਬਾ ਸਰ ਚਾਹੋ ਤੇ ਕਾਇਨਾਤ ਦੇ ਮੁੱਲ ਦਾ ਸ਼ੇਰ ਜਨਾਬ ਨੂੰ ਸੁਣਾਵਾਂ। ਗੋਦ ਮੇਂ ਜੋ ਹੁਸੈਨ ਬੇਟਾ ਲਗੇ ਥਾਮਨੇ, ਸ਼ੁਕਰੀਆ ਕਿਬਰੀਆ ਤਾਂ ਕਰਕੇ ਕਹਿਣੇ ਲਗੇ, ਲਗਤਾ ਹੈ ਜੈਸੇ ਬਾਬਾ ਅਲੀ ਸੇ ਮੇਰੀ ਮੁਲਾਕਾਤ ਹੈ। ਸਦਕਾ ਬਈ, ਕਿਆ ਬਾਤ ਇਸ ਇਲਾਕੇ ਦੀ, ਉਦਾ ਦੀ ਕਸਮ ਖੁਸ਼ਾਮਦ ਨਹੀਂ, ਮੈਂ ਦੋ ਅਲਮਾਂ ਦੇ ਦਰਮਿਆਨ ਖੜਾ। ਕਿਆ ਬਾਤ ਇਸ ਇਲਾਕੇ ਦੇ ਮਿਆਰ ਦੀ, ਮੇਰੇ ਅਸਗਰ ਕੀ ਕਿਆ ਬਾਤ ਹੈ, ਮੁੱਠੀ ਮੇਂ ਕਾਇਨਾਤ ਹੈ, ਲਗਤਾ ਹੈ ਜੈਸੇ ਬਾਬਾ ਅਲੀ ਸੇ। ਆਜਾ ਫਜ਼ਾਇਲ ਦਾ ਸ਼ੇਰ ਹੈ, ਭਾਈ ਮੇਸਮ ਨਕਸ਼ੇ ਤਬਦੀਲ ਹੋ ਗਏ। ਮੇਰੇ ਭਰਾ ਦੀ ਦਾੜੀ ਜਿਹੜੀ ਉਹ ਹੰਝੂਆਂ ਨਾਲ ਪੁੱਸ ਗਈ। ਲਗਤਾ ਹੈ ਜੈਸੇ ਬਾਬਾ ਅਲੀ ਸੇ ਮੇਰੀ ਮੁਲਾਕਾਤ ਹੈ। ਆਪਣੇ ਮੁਲਕ ਪਾਕਿਸਤਾਨ 'ਚ ਮੈਂ ਢੇਰ ਸਾਰੀਆਂ ਮੁਬਾਰਕਾਂ ਵਸੂਲ ਕੀਤੀਆਂ। ਇਹ ਹੁਣ ਮੈਂ ਜਦੋਂ ਇਹ ਗਿਆ ਨਾ ਜਰਮਨੀ ਦੀਆਂ ਮਜਲਸਾਂ ਪੜ੍ਹਨ, ਇਹ ਜੋ 3-4 ਦਿਨ ਹੋਏ ਨੇ ਮੈਂ ਵਾਪਿਸ ਆਇਆ, ਮੈਂ ਮੰਨਤਾਂ ਦੀਆਂ ਮਜਲਸਾਂ ਪੜ੍ਹਨ ਗਿਆ ਸੀ। ਨੈੱਟ 'ਤੇ ਕਸੀਦਾ ਸੁਣ ਕੇ ਲੋਕਾਂ ਨੇ ਮੰਨਤਾਂ ਮੰਨੀਆਂ। ਕਿਤਨੇ ਕਿਤਨੇ ਸਾਲ ਬਾਅਦ ਲੋਕਾਂ ਦੇ ਘਰਾਂ ਦੇ ਚਿਰਾਗ ਚੱਲੇ ਨੇ ਇਸ ਕਸੀਦੇ ਦੇ। ਉਹ ਸ਼ੇਰ ਪੜ੍ਹਨਾ ਜਿਸ 'ਤੇ ਮਖਦੂਮਾਂ ਦੀ ਮੋਹਰ ਲੱਗੀ ਹੋਈ, ਉੱਤਰ ਨੂੰ ਹੱਥਾਂ ਦੇ ਚਾਈ ਖੜਾ ਹੈ, ਬਾਰ ਬਾਰ ਉਸਤਾਦ ਦਾ ਸ਼ੁਕਰੀਆ ਪਿਆ ਅਦਾ ਕਰਿੰਦਾ ਹੈ, ਬਾਰ ਬਾਰ ਉਸਤਾਦ ਦਾ ਸ਼ੁਕਰੀਆ ਪਿਆ ਅਦਾ ਕਰਿੰਦਾ ਹੈ, ਸ਼ੁਕਰੀਆ ਅਦਾ ਕਰਿੰਦਿਆਂ ਕਰਿੰਦਿਆਂ ਯਕਦਮ ਮੇਰੇ ਇਮਾਮ ਨੇ ਇੱਕ ਨਵੇਕਲਾ ਜਿਹਾ ਸ਼ੁਕਰੀਆ ਅਦਾ ਕੀਤਾ। ਮੇਰੀ ਸਹਿਣ ਦੀ ਨਜ਼ਰ ਪੈ ਗਈ, ਚੱਲਦੇ ਚੱਲਦੇ ਕਰੀਬ ਆ ਕੇ ਫਰਮਾਉਣ ਲੱਗ ਪਏ, ਮੌਲਾ ਬੜੀ ਦੇਰ ਤੋਂ ਉਸਤਾਦ ਦਾ ਸ਼ੁਕਰੀਆ ਵਧੇ ਅਦਾ ਕਰਿੰਦੇ ਹੋ, ਲੇਕਿਨ ਮੌਲਾ ਯਕਦਮ ਅਚਾਨਕ ਅਨਵੇਕਲਾ ਜਿਹਾ ਸ਼ੁਕਰੀਆ। ਇੱਥੇ ਦੁਨਿਆਵੀ ਮਿਸਾਲ ਦੇ ਸਾਂ ਅਤੇ ਫਿਰ ਮੌਕੇ 'ਤੇ ਵਾਪਿਸ ਆ ਸਾਂ। ਹਰ ਸ਼ਹਿਰ ਦੀ ਭਾਈ ਮੀਸਮ ਕੋਈ ਨਾ ਕੋਈ ਸੌਗਾਤ ਮਸ਼ਹੂਰ ਆਉਂਦੀ। ਜ਼ਿਲ੍ਹਾ ਮੁਲਤਾਨ 'ਚ ਖੜਾ, ਮੁਲਤਾਨ ਦੀ ਮਿਸਾਲ ਕਹਿੰਦਾ, ਮੁਲਤਾਨ ਦੱਸੋ ਹੁਣ ਲਵਾਵਾ। ਮੈਂ ਘਰ ਸ਼ੇਹ ਉੱਪਰੇ ਬੈਠ ਕੇ ਭਾਈ ਨੂੰ ਆਖਿਆ, ਭਾਈ ਯਾਰ ਜ਼ਰਾ ਮੁਲਤਾਨ ਜਾਵੀਂ ਅਤੇ ਜਿਹੜੇ ਵੇਲੇ ਮੁਲਤਾਨੋਂ ਖਰ ਵਾਪਿਸ ਆਵੇਂਗਾ ਨਾ ਯਾਰ, ਉੱਥੋਂ ਦੀ ਸੌਗਾਤ ਸੋਹਣ ਲਵਾ। ਉਹ ਵਾਪਸੀ 'ਤੇ ਮੇਰੇ ਵਾਸਤੇ ਚਾਹੀਆਂ। ਮੇਰੀ ਸਹਿਣ ਦੀ ਆਵਾਜ਼ ਆਉਂਦੀ ਹੈ, ਮੌਲਾ ਯਕਦਮ ਅਚਾਨਕ ਅਨਵੇਕਲਾ ਜਾਂ ਸ਼ੁਕਰੀਆ। ਮੁਸਕੁਰਾਏ ਨੇ ਮੇਰੇ ਇਮਾਮ ਅਤੇ ਮੁਸਕੁਰਾ ਕੇ ਮੇਰੀ ਸਹਿਣ ਨੂੰ ਕਿਹੜਾ ਜਵਾਬ ਦਿੱਤਾ ਏ। ਬੀਵੀਆਂ ਸ਼ੋਹਰੋਂ ਕੋ ਭੇਜ ਕਰ ਕਰਬਲਾ ਯੇ ਕਹੇਂਗੀ ਕਿ ਜਬ ਵਾਪਿਸ ਹੋ ਘਰ ਲੋਟਨਾ ਅਸਗਰ।